ਕੀ ਦਿੱਕਤ ਕੀ ਆ? ਟੂਇਨ ਚ ਪ੍ਰੋਬਲਮ ਆ ਜੀ। ਕਦੋਂ ਦੀ? ਹੋ ਗਿਆ 8 ਦਿਨਾਂ ਚ। 8 ਦਿਨ ਹੋ ਗਏ? ਹਾਂਜੀ। ਦਵਾਈ ਲਈ ਨਹੀਂ ਕੋਈ? ਨਹੀਂ ਜੀ। ਪਹਿਲਾਂ ਦੁੱਖ ਲੱਗ ਜਾਂਦੀ ਆ? ਹਾਂਜੀ ਪਹਿਲਾਂ ਵੀ ਦਿਖਾਉਣਾ ਪੈਂਦਾ। ਉਲਟੀ ਵੱਤ? ਨਹੀਂ ਜੀ। ਕੋਈ ਇੱਥੋਂ ਹੀ ਭਾਰ ਆ ਜਾਂਦਾ ਪੇਟ ਨੂੰ? ਨਹੀਂ ਜੀ। ਕੋਈ ਇੱਥੇ ਦਰਦ? ਨਹੀਂ ਜੀ। ਸਕੇਲੇਟ ਹੋਈ ਰਹੀ ਹੈ? ਹਾਂਜੀ। ਉਹਦੇ ਦੇ ਦਿਓ। ਇੱਥੇ ਦੇਖੋ ਆਪਾਂ ਰਾਈਟ ਲੈਗ ਜਿਹੜੀ ਸ਼ਾਰਟ ਆ ਨਾ, ਇਹਦੇ ਚ ਵੀ ਰਾਈਟ ਲੈਗ ਹੀ ਸ਼ਾਰਟ ਆ। ਤੇਰੀ ਧੌਣ ਵੀ ਦੁਖਦੀ ਆ? ਇੱਧਰ ਘੁਮਾਓ ਧੌਣ, ਸੱਜੇ ਹੱਥ। ਹਾਂ ਵੈਰੀ ਗੁੱਡ। ਇੱਧਰ ਰਾਈਟ, ਫਿਰ ਸ਼ਾਰਟ ਆ। ਸਿੱਧੀ ਕਰੋ ਧੌਣ, ਇੱਧਰ ਕਰੋ ਖੱਬੇ ਹੱਥ। ਯੈਸ, ਹੁਣ ਕਰ ਮੀਨਸ ਐਂ ਕਰੋ। ਇੱਥੇ ਦਰਦ ਹੈਗਾ? ਦਰਦ ਨਹੀਂ। ਇੱਧਰ? ਨਹੀਂ ਜੀ। ਠੀਕ। Yes. ਇਹਨੂੰ ਪਾਸਾ ਲਓ ਤੇ ਲਾਸਟ ਵੀ ਜਮਾ ਬਸ ਇੱਥੋਂ ਬਿਲਕੁਲ ਲੂਜ਼ ਵਾਹਿਗੁਰੂ। ਉਧਰ ਨੂੰ ਇੱਥੇ ਦਰਦ ਹੁੰਦਾ ਨਾ? ਹਾਂਜੀ। Yes. Loose. Yes. Okay, let's go out. Okay, हाँ ठीक है फिर चुप ਹੁਣ ਤਾਂ ਨਹੀਂ ਹੋਇਆ? ਨਹੀਂ ਹੁਣ ਤਾਂ ਨਹੀਂ। ਠੀਕ ਆ ਹੁਣ ਤਾਂ ਜੀ। ਅੱਗੇ ਤਾਂ ਚੀਜ਼ ਚੱਕੀ ਨਹੀਂ ਸੀ ਜਾਂਦੀ ਹੈ। ਪਾਸ ਨਹੀਂ ਸੀ। ਠੀਕ, ਚੈੱਕ ਕਰ ਦੁਬਾਰਾ। ਚੈੱਕ ਕਰ, ਚੱਕ ਕੇ ਦੇਖ ਨੂੰ ਪਾਸੋਂ ਥੱਲੇ ਆ, ਚੱਕ ਲਓ ਫਿਰ ਚੱਕ। ਸਿੱਧੀਆਂ ਕਰੋ ਲੱਤਾਂ ਮਿੱਟਾਂ, ਮੈਂ ਇਕੱਠੀਆਂ ਆਏ ਕਰੋ। ਵੈਰੀ ਗੁੱਡ। ਬਸ ਇਹ ਅੰਦਰ ਨੂੰ ਜੋੜਨਾ ਹੈ। ਯਸ ਫਿਰ ਲਾਓ ਅੰਦਰ ਪੂਰਾ ਜੋੜੋ। ਯਸ ਫਿਰ ਲਾਓ। ਯਸ ਐ ਬਾਹਰ ਨੂੰ ਲਾਓ ਨਾ, ਲਾਓ ਮੁੱਦੇ ठीक है। ये आ चीज कहाँ चकनी है? चेक यस चेक वेरी गुड। दर्द है क्या? चेक कर, चुप के देख। है नहीं क्या? गुड। ऐ कौन जाए?